South Asian Media Group, Y Media. ਕੈਲੀਫੋਰਨੀਆ ਦੇ ਵਿੱਚ ਅਸੀਂ ਤੁਹਾਨੂੰ ਦੱਸ ਦਈਏ ਕਿ ਤਸਵੀਰ ਇੱਕ ਪਹਿਲਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਚੈਨਲ ਵਾਇਸ ਦੇ ਉੱਤੇ। ਜੇ ਤੁਸੀਂ ਤਸਵੀਰ ਧਿਆਨ ਦੇ ਨਾਲ ਦੇਖੋ ਤੇ ਤੁਹਾਨੂੰ ਦੋ ਜਣੇ ਇਸ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਨੇ। ਇਸ ਤਸਵੀਰ ਦੇ ਵਿੱਚ ਇੱਕ ਸ਼ਖਸ ਹੈਗਾ ਹਰਦੀਪ ਸਿੰਘ ਨਿੱਜਰ, ਅਸੀਂ ਸਾਰੇ ਜਾਣਦੇ ਹਾਂ ਹਰਦੀਪ ਸਿੰਘ ਨਿੱਜਰ ਹੋਣਾ ਦਾ ਕਤਲ 18 June 2023 ਨੂੰ ਹੋ ਗਿਆ ਸੀ। ਦੂਸਰਾ ਸ਼ਖਸ ਜਿਹੜਾ ਇਸ ਤਸਵੀਰ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ, ਉਸ ਸ਼ਖਸ ਦਾ ਨਾਮ ਹੈ ਸਤਿੰਦਰਪਾਲ ਸਿੰਘ। ਸਤਿੰਦਰਪਾਲ ਸਿੰਘ ਜਿਹਨੂੰ ਰਾਜੂ ਵੀ ਕਿਹਾ ਜਾਂਦਾ ਹੈਗਾ, ਜਦੋਂ ਹਰਦੀਪ ਨਿੱਜਰ ਹੋਣਾ ਦਾ ਕਤਲ ਹੋਇਆ ਤੇ ਹਰਦੀਪ ਨਿੱਜਰ ਦੇ ਸਾਥੀ ਹੈ, ਬਹੁਤ ਉਹਨਾਂ ਦੇ ਕਰੀਬੀ ਸੀਗੇ ਇਹ ਸਤਿੰਦਰਪਾਲ ਸਿੰਘ ਜਿਹਨਾਂ ਨੂੰ ਰਾਜੂ ਕਿਹਾ ਜਾਂਦਾ ਸੀ। ਸੋ ਹਰਦੀਪ ਨਿੱਜਰ ਹੋਣਾ ਦੇ ਕਤਲ ਤੋਂ ਬਾਅਦ ਜਿਹੜਾ ਖਾਲਿਸਤਾਨ ਦਾ ਰੈਫਰੈਂਡਮ ਦਾ ਕੰਮ ਹੈ ਉਹ ਇਹਨਾਂ ਨੇ ਅੱਗੇ ਜ਼ੋਰਾਂ ਸ਼ੋਰਾਂ ਨਾਲ ਵਧਾਇਆ। ਫਿਰ ਚਾਹੇ ਕਿਤੇ ਵੀ ਖਾਲਿਸਤਾਨ ਦੀ ਗੱਲ ਕਰਨੀ ਹੋਵੇ, ਰੈਫਰੈਂਡਮ ਦੀ ਗੱਲ ਕਰਨੀ ਹੋਵੇ, ਹਾਲ ਹੀ ਦੇ ਵਿੱਚ ਜਿਹੜਾ ਕੈਲਗਰੀ ਦੇ ਵਿੱਚ ਵੀ ਰੈਫਰੈਂਡਮ ਹੋਇਆ ਸੀ ਉਹਨੂੰ ਵੀ ਸਤਿੰਦਰਪਾਲ ਸਿੰਘ, ਇਹਨਾਂ ਦਾ ਨਾਮ ਰਾਜੂ ਹੈ, ਇਹ ਲੀਡ ਕਰ ਰਹੇ ਸੀਗੇ। ਔਰ ਸਾਡੇ ਕੋਲ ਖਬਰ ਪਹੁੰਚੀ ਹੈ ਕਿ ਹਾਲ ਹੀ ਦੇ ਵਿੱਚ ਇਹਨਾਂ ਨੂੰ ਟਾਰਗੇਟ ਜਿਹੜਾ ਉਹ ਕੀਤਾ ਗਿਆ ਸੀਗਾ ਕੈਲੀਫੋਰਨੀਆ ਦੇ ਵਿੱਚ। ਇਹਨਾਂ ਦੀ ਗੱਡੀ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ ਗਿਆ, ਇਹਨਾਂ ਦਾ ਇਹਦੇ ਵਿੱਚ ਬਚਾਵ ਹੋ ਗਿਆ ਸਤਿੰਦਰਪਾਲ ਸਿੰਘ ਰਾਜੂ ਦਾ, ਲੇਕਿਨ ਇਸ ਗੱਲ ਦੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਨੇ ਗੁਰਪਤਵੰਤ ਸਿੰਘ ਪੰਨੂ ਹੋਣਾ ਵੱਲੋਂ। ਗੁਰਪਤਵੰਤ ਸਿੰਘ ਪੰਨੂ ਹੋਣਾ ਨੇ ਕਿਹਾ ਹੈ ਕਿ ਜਿਹੜੀ ਇੰਡੀਆ ਦੀ ਪਾਲਿਸੀ ਹੈ ਕਿ ਬਾਹਰਲੀਆਂ ਕੰਟਰੀਜ਼ ਦੇ ਵਿੱਚ ਜਾ ਕੇ ਵੀ ਉਹ ਲੋਕਾਂ ਦੀ ਇੰਡੀਆ ਜਿਹੜੀ ਆਵਾਜ਼ ਬੰਦ ਕਰ ਰਿਹਾ ਹੈਗਾ, ਇੰਡੀਆ ਆਵਾਜ਼ ਦਬਾਉਣ ਦੀ ਕੋਸ਼ਿਸ਼ ਕਰ ਰਿਹਾ। ਗੁਰਪਤਵੰਤ ਸਿੰਘ ਪੰਨੂ ਹੋਣਾ ਦਾ ਕਹਿਣਾ ਹੈ ਕਿ ਉਹ ਸਾਰਾ ਕੁਝ ਉਸੇ ਤਰ੍ਹਾਂ ਜਾਰੀ ਹੈ, ਕਿਉਂਕਿ ਜਿੱਥੇ ਹਰਦੀਪ ਨਿੱਜਰ ਹੋਣਾ ਦਾ ਕਤਲ ਹੋਇਆ ਉਸ ਤੋਂ ਬਾਅਦ ਗੁਰਪਤਵੰਤ ਸਿੰਘ ਪੰਨੂ ਹੋਣਾ ਦੇ ਕਤਲ ਦੀ ਸਾਜਿਸ਼ ਦੇ ਐਲੀਗੇਸ਼ਨਸ ਵੀ ਇੰਡੀਆ ਦੇ ਲੱਗਦੇ ਨੇ, ਔਰ ਹੁਣ ਇਸੇ ਤਰ੍ਹਾਂ ਸਤਿੰਦਰਪਾਲ ਸਿੰਘ ਰਾਜੂ ਹੋਣਾ ਦੇ ਉੱਤੇ ਵੀ ਕਾਤਲਾਨਾ ਹਮਲਾ ਹੋਇਆ। 5 ਗੋਲੀਆਂ ਚੱਲਣ ਦੀ ਕਨਫਰਮੇਸ਼ਨ ਹੈ ਉਹਨਾਂ ਦੀ ਗੱਡੀਆਂ ਦੇ ਉੱਤੇ, ਔਰ ਗੱਡੀ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਕੈਲੀਫੋਰਨੀਆ ਦੇ ਵਿੱਚ ਇਹ ਜਿਹੜਾ ਟਰੱਕ ਸੀਗਾ ਜਿੱਥੇ ਕਿ ਇਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਔਰ ਤੁਸੀਂ ਉਸ ਟਰੱਕ ਦੀਆਂ ਤਸਵੀਰਾਂ ਵੀ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਕੱਲਾ ਇਹੀ ਮਾਮਲਾ ਨਹੀਂ ਹੈ, ਗੁਰਪਤਵੰਤ ਸਿੰਘ ਪੰਨੂ ਹੋਣਾ ਨੇ ਕਿਹਾ ਹੈਗਾ ਹੈ ਕਿ ਇਹ ਤੇ ਚਲੋ ਇੱਕ ਮਾਮਲਾ ਹੈ ਹੀ ਹੈ, ਲੇਕਿਨ ਇਸ ਤੋਂ ਇਲਾਵਾ ਵੀ ਉਹਨਾਂ ਨੇ ਕਿਹਾ ਹੈ ਕਿ ਸਰੀ ਦੇ ਵਿੱਚ ਵੀ ਇੱਕ ਸ਼ਖਸ ਦੇ ਘਰ ਦੇ ਉੱਤੇ ਅਟੈਕ ਕੀਤਾ ਗਿਆ, ਫਿਰ ਬ੍ਰੈਮਟਨ ਦੇ ਵਿੱਚ ਵੀ ਇੱਕ ਸ਼ਖਸ ਦੇ ਘਰ ਦੇ ਉੱਤੇ ਅਟੈਕ ਕੀਤਾ ਗਿਆ, ਔਰ ਇੰਡੀਆ ਇਹ ਜਿਹੜੀ ਪਾਲਿਸੀ ਹੈ ਕਿ ਓਵਰਸੀਜ਼ ਜਾ ਕੇ ਅਟੈਕ ਕਰ ਰਿਹਾ, ਉਹਨੇ ਪਾਲਿਸੀ ਜਿਹੜੀ ਆਪਣੀ ਇਹ ਜਾਰੀ ਰੱਖੀ ਹੋਈ ਹੈ। ਸਾਊਥ ਏਸ਼ੀਅਨ ਮੀਡੀਆ ਗਰੁੱਪ, ਵਾਈ ਮੀਡੀਆ।